ਕਿੱਥੇ ਜਾਵਾਂ ਕਿੱਥੇ ਨਾ ਦੱਸ ਤੇਰੇ ਕੋਲੇ ਆਵਾਂ ਜਾਂ ਮੈਂ ਨਾ ਕਿਹਦੇ ਕੋਲੇ ਜਾ ਕੇ ਹੱਸਾਂ ਕਿਹਦੇ ਕੋਲੇ ਜਾ ਕੇ ਰੋਵਾਂ ਕੌਣ ਹੈ ਮੇਰਾ ਐਸਾ ਕਿਹਨੂੰ ਸਮਝਾ ਕੇ ਸਾਰਾ ਕੁਛ ਮੈਂ ਦੱਸਾਂ ਕਿਉਂਕਿ ਸੁਣਦਾ ਹੀ ਨਹੀਂ ਇੱਥੇ ਕੋਈ ਜਵਾਬ ਦੇਣ ਨੂੰ ਮੈਨੂੰ ਸਾਰੇ ਸੁਣਦੇ ਨੇ ਬਸ ਸਵਾਦ ਲੈਣ ਨੂੰ ਰਾਜ਼ ਬਹੁਤ ਨੇ ਮੇਰੇ ਕੋਲ ਵਕਤ ਦੀ ਕਮੀ ਆ ਤੇਰੇ ਕੋਲ ਮੈਂ ਤੈਨੂੰ ਧੱਕੇ ਨਾਲ ਬਿਠਾ ਕੇ ਕੁਛ ਦੱਸਣਾ ਨਹੀਂ ਚਾਹੁੰਦਾ ਕੁਛ ਚਾਹੁੰਦੀ ਲੋਕ ਜਾਣਦੇ ਨੇ ਕਿ ਮੈਂ ਕਿਉਂ ਤਸਵੀਰਾਂ ਵਿੱਚ ਹੱਸਣਾ ਨਹੀਂ ਚਾਹੁੰਦਾ ਗਿਣਤੀ ਨਹੀਂ ਕੋਈ ਕਿੰਨੇ ਜਾਣੇ ਬੈਠੇ ਉਡੀਕਦੇ ਹੋ ਗਿਆ ਸਾਲਾ ਬਰਬਾਦ ਕਹਿਣ ਲਈ ਇੱਥੇ ਸੁਣਦਾ ਨਹੀਂ ਕੋਈ ਜਵਾਬ ਦੇਣ ਲਈ ਇੱਥੇ ਸੁਣਦੇ ਨੇ ਸਾਰੇ ਸਵਾਦ ਲੈਣ ਲਈ ਮੈਂ ਅੱਖਰਾਂ ਦੇ ਵਿੱਚ ਜ਼ਿੰਦਗੀ ਦੇਖੀ ਮੇਰਾ ਸਭ ਕੁਛ ਵਿਕਿਆ ਮੈਂ ਕਲਮ ਨਾ ਵੇਚੀ ਮੈਂ ਲੁੱਕ ਕੇ ਰਹਿੰਦਾ ਕਦੇ ਲੋਕਾਂ ਨੂੰ ਬਾਹਲਾ ਨਹੀਂ ਦੇਖਿਆ ਮੈਂ ਮਸ਼ਹੂਰ ਹੋਣ ਲਈ ਕਦੇ ਝੂਠ ਨਹੀਂ ਲਿਖਿਆ ਮੈਂ ਹੱਡ ਬੀਤੀਆਂ ਗਾਈਆਂ ਨੇ ਮੇਰੇ ਬੋਲ ਦਿਲਾਂ ਨੂੰ ਚੀਰ ਗਏ ਹੋਣਾ ਹੋਇਆ ਉਹੀ ਜੋ ਹੋਣਾ ਸੀ ਸਾਲੇ ਛੱਡ ਸਭ ਅਖੀਰ ਗਏ ਜਿਹੜੇ 10-10 ਸਾਲ ਮੇਰੇ ਨਾਲ ਪੜ੍ਹੇ ਮੈਨੂੰ ਲੋੜ ਪਈ ਅਤੇ ਨਾਲ ਖੜ੍ਹੇ ਕਿਹਦੇ ਕਿਹਦੇ ਸੱਚ ਲਿਖਾਂ ਮੈਂ ਚੁੱਭੂਗਾ ਸੀਨੇ ਜੋ ਕੱਚ ਲਿਖਾਂ ਮੈਂ ਮੈਂ ਡਿੱਗਿਆ ਟੁੱਟਿਆ ਦੇਖਾਂ ਤਾਰਿਆਂ ਨੂੰ ਮੈਂ ਬਣ ਕੇ ਰਹੂੰ ਸਿਤਾਰਾ ਕਹਿੰਦਾ ਰਹਿਣਾ ਸਾਰਿਆਂ ਨੂੰ ਮੈਨੂੰ ਸਭ ਕੁਛ ਰੁਲਿਆ ਲੱਗ ਰਿਹਾ ਯਾਦ ਹੈ ਸਭ ਕੁਛ ਪਰ ਭੁੱਲਿਆ ਲੱਗ ਰਿਹਾ ਮੈਂ ਸੱਚ 'ਤੇ ਯਕੀਨ ਕਿਵੇਂ ਕਰ ਲਾਂ ਮੈਨੂੰ ਇਹ ਸੱਚ ਵੀ ਝੂਠ ਦੇ ਨਾਲ ਮਿਲਿਆ ਲੱਗ ਰਿਹਾ ਕਦੇ ਕੁਛ ਸੱਚ ਸੀ ਅੱਜ ਕੁਛ ਸੱਚ ਹੈ ਜਿਹੜੇ ਹੱਥੀਂ ਕਦੇ ਫੁੱਲ ਸੀ ਅੱਜ ਉਹਨਾਂ ਹੱਥਾਂ ਵਿੱਚ ਕੱਚ ਹੈ ਜਿਹੜੇ ਹੱਥਾਂ ਵਿੱਚ ਦੁਆਵਾਂ ਸੀ ਮੈਨੂੰ ਰਿਛਲਾਉਣ ਲਈ ਅੱਜ ਮੈਂ ਖੰਜਰ ਦੇਖੇ ਨੇ ਉਹਨਾਂ ਹੱਥਾਂ ਵਿੱਚ ਮੈਨੂੰ ਹੀ ਮਿਟਾਉਣ ਲਈ ਕਿਹਦੇ ਕਿਹਦੇ ਨਾਮ ਲਵਾਂ ਮੈਂ ਸ਼ਾਇਦ ਤੂੰ ਵੀ ਨਾ ਉਹਦੇ ਵਿੱਚ ਹੋਵੇਂ ਤੇਰੀ ਇੱਕ ਵਾਰ ਵੀ ਸਾਰ ਲਈ ਆਉਣੇ ਜਿਹਦੇ ਪਿੱਛੇ ਬੈਠਾ ਤੂੰ ਰੋਵੇਂ ਦੱਸ ਕਿਹਦੇ ਕਿਹਦੇ ਨਾਮ ਲਵਾਂ ਮੈਂ ਸ਼ਾਇਦ ਤੂੰ ਵੀ ਨਾ ਉਹਦੇ ਵਿੱਚ ਹੋਵੇਂ ਉੱਠਦੇ ਕਰਦਾ ਸਜਦਾ ਪਿੱਠ 'ਤੇ ਕਾਹਦੀਆਂ ਮਾਰਾਂ ਨੂੰ ਸਤਿ ਸ਼੍ਰੀ ਅਕਾਲ ਮੈਂ ਕਰ ਰੱਖੀ ਕਿੰਨੇ ਹੀ ਰਿਸ਼ਤੇਦਾਰਾਂ ਨੂੰ ਮੈਂ ਬਦਲਿਆ ਨਹੀਂ ਹਾਂ ਬਸ ਕੁਛ ਸੁਧਾਰ ਕੀਤੇ ਨੇ ਕਈ ਲੋਕ ਜੋੜੇ ਅਤੇ ਬਹੁਤ ਜਾਣੇ ਜ਼ਿੰਦਗੀ 'ਚੋਂ ਬਾਹਰ ਕੀਤੇ ਨੇ ਮੈਂ ਬਦਲਿਆ ਨਹੀਂ ਹਾਂ ਬਸ ਕੁਛ ਸੁਧਾਰ ਕੀਤੇ ਨੇ ਮਾਫ਼ੀ ਆ ਮੇਰੀ ਉਹਨਾਂ ਤੋਂ ਜਿਹਦਾ ਦਿਲ ਦਿਖਾਇਆ ਮੈਂ ਜੋ ਹੋਇਆ ਰੱਬ ਦੀ ਰਜ਼ਾ ਪਰ ਕਿਸੇ ਨੂੰ ਨਾ ਕਦੇ ਤੋੜਨਾ ਚਾਹਿਆ ਮੈਂ ਕਿਉਂਕਿ ਟੁੱਟਿਆਂ ਨੂੰ ਕੋਈ ਟੁੱਟਿਆ ਦਿਲ ਹੀ ਸਮਝ ਸਕਦਾ ਆ ਟੁੱਟਿਆਂ ਨੂੰ ਕੋਈ ਟੁੱਟਿਆ ਦਿਲ ਹੀ ਜਾਣ ਸਕਦਾ ਆ ਕਾਫਿਰ ਨੂੰ ਇੱਕ ਕਾਫਿਰ ਹੀ ਪਹਿਚਾਣ ਸਕਦਾ ਆ 20 ਸਾਲ ਦੀ ਉਮਰ 'ਤੇ ਗੱਲਾਂ 40 ਵਾਲੀਆਂ ਨੇ 240 ਮਹੀਨਿਆਂ ਦੀ ਦੇਖੀ ਆ ਜ਼ਿੰਦਗੀ ਅਤੇ ਕਹਾਣੀਆਂ ਇਹਦੇ ਤੋਂ ਵੀ ਬਾਹਲੀਆਂ ਨੇ ਮੈਨੂੰ ਧੋਖਿਆਂ ਨੇ ਕੀਤਾ ਵੱਡਾ ਨਾ ਕਸੂਰ ਕੋਈ ਸਾਲਾਂ ਦਾ ਲੈ ਚੱਕ ਸੁਣਾ ਤਾ ਕਿੱਸਾ ਤੈਨੂੰ ਮੇਰਿਆਂ ਹਾਲਾਂ ਦਾ ਕਿੰਨੇ ਅੱਖਰਾਂ 'ਚ ਕਿੰਨੀ ਵਾਰੀ ਕਿੰਨਾ ਕੁਛ ਦੱਸ ਕਿਵੇਂ ਲਿਖਾਂ ਅੱਜ ਤੱਕ ਸਿਰਫ ਧੋਖੇ ਖਾਧੇ ਆ ਧੋਖੇ ਦੇਣੇ ਦੱਸ ਕਿੱਥੋਂ ਸਿੱਖਾਂ ਬਾਪੂ ਹੋਵਾਂ ਨਾ ਮਜਬੂਰ ਨਾ ਤੈਨੂੰ ਉੱਥੇ ਰਹਿਣ ਦੇਵਾਂ ਮੁਸ਼ਕਲ ਤਾਂ ਬਹੁਤ ਦੂਰ ਦੀ ਗੱਲ ਹੈ ਮੈਂ ਤੇਰੇ ਪੈਰਾਂ 'ਤੇ ਮਿੱਟੀ ਤੱਕ ਨਾ ਪੈਣ ਦੇਵਾਂ ਮੈਂ ਤੇਰੇ ਲਈ ਲੜ ਜੂੰਗਾ ਲੋਕਾਂ ਵਿੱਚ ਖੜ ਜੂੰਗਾ ਹਾਰਾਂ ਨੂੰ ਜਿੱਤ ਬਣਾਊਗਾ ਤੇਰਾ ਪੁੱਤ ਹੀ ਨਾ ਰਛਣਾਊਗਾ ਜਿਹੜੀ ਉਮਰ ਵਿੱਚ ਅੱਧ ਤੋਂ ਵੱਧ ਮਾਰੀ ਜਾਂਦੇ ਗੇੜੀਆਂ ਸੱਜਣਾ ਉਹ ਲੰਘ ਚੱਲੀ ਹੈ ਸ਼ਿਫਟਾਂ 'ਤੇ ਖੋਟੇ ਸਿੱਕੇ ਗਿਣੇ ਜਾਣ ਵਾਲੇ ਆਪਣੀ ਜ਼ਿੰਦਗੀ ਲਿਖ ਰਹੇ ਨੇ ਜਿਹੜੀ ਆ ਵਿਹਲੇ ਰਹਿਣ ਵਾਲੇ 6-6 ਦਿਨ ਘਰੇ ਨਾ ਦਿਖ ਰਹੇ ਨੇ ਉਹ ਯਾਦ ਆ ਨਾ ਗੱਡੀਆਂ ਦੀਆਂ ਫੋਟੋਆਂ ਦੇਖ ਕੇ ਮੈਂ ਜਿੱਦ ਕਰਦਾ ਸੀ ਕਿ ਆਹ ਲੈਣੀ ਆ ਉਹ ਲੈਣੀ ਆ ਯਾਦ ਆ ਨਾ ਕਿ ਤੂੰ ਮੈਨੂੰ ਲੜਦਾ ਸੀ ਅਤੇ ਕਹਿੰਦਾ ਸੀ ਨਵੀਂ 'ਤੇ ਖਰਚਾ ਜ਼ਿਆਦੇ ਆਜੂ ਆਪਾਂ ਪੁਰਾਣੀ ਲੈਣੀ ਆ ਜਿਹੜਾ ਤੂੰ ਕਵੇਂ ਉਸ ਰੰਗ ਦੀ ਆਊਗੀ ਬਾਪੂ ਤੇਰੀ ਪਸੰਦ ਦੀ